शहीद फेरूमन अकाली दल के नेतृत्व में 10 पार्टियों ने किया विलय। ਉਹਦੇ ਵਿੱਚ ਸ਼ਹੀਦ ਫਿਰਮਾਨ ਅਕਾਲੀ ਦਲ ਨੇ ਪਹਿਲਾਂ ਹੀ ਅਨਾਉਂਸ ਕੀਤਾ ਸੀਗਾ ਵੀ ਅਸੀਂ ਇਲੈਕਸ਼ਨ ਲੜਨ ਜਾ ਰਹੇ ਹਾਂ, ਪਰ ਹੁਣ ਸਾਡੇ ਨਾਲ 10 ਪਾਰਟੀਆਂ ਹੋਰ ਆ ਗਈਆਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਨਾਲ ਪਹਿਲਾਂ ਸਨ, ਪਰ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨੇ ਬੀਜੇਪੀ ਨਾਲ ਸਮਝੌਤਾ ਕਰ ਲਿਆ, ਇਸ ਕਰਕੇ ਉਹਨਾਂ ਪਾਰਟੀਆਂ ਨੇ ਸੰਯੁਕਤ ਨਾਲ ਨਾਤਾ ਤੋੜ ਕੇ ਹੁਣ ਅਸੀਂ ਪੰਜਾਬ 'ਚ ਇੱਕ ਨਵਾਂ ਫਰੰਟ ਬਣਾਇਆ ਹੈਗਾ ਜੀ, ਪੰਜਾਬ ਬਚਾਓ ਸੰਯੁਕਤ ਮੋਰਚਾ। ਉਹਦੇ ਵਿੱਚ ਜੋ ਪਾਰਟੀਆਂ ਆ ਰਹੀਆਂ ਜੀ ਉਹਨਾਂ ਦੇ ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜੀ, तृणमूल कांग्रेस पंजाब जी, भारतीय हिंदू सेना ऑल इंडिया जी, वोटर्स पार्टी इंटरनेशनल, शेरे पंजाब समाजवादी स्वराज पार्टी, जय जवान जय किसान पार्टी जी, किसान मोर्चा एकता पंजाब, राणी झांसी बाई लक्ष्मी पार्टी, साडा पंजाब पार्टी, हम भारत पार्टी, पंजाब डेमोक्रेटिक पार्टी, जय जवान जय किसान मोर्चा जी। ये सारिया पार्टियां नॉन कौंसलर पार्टियां हो रहा जी, असं सारिया ने सांझे तौर पर हम असं फैसला किया भी पंजाब दे विच जो अगलिया 2022 दी चोणां आ जा रही असं सारे एक आप दे सांझे मोर्चे के तौर पर पंजाब बचाओ संयुक्त मोर्चे के अधीन असं लड़ांगे जी। तो जो टिकटां की वंड होएगी वो साडी बैठ के असं आपका जिवें जिवें साडियां पार्टियां दे कैंडीडेट जिहड़ा जिथों जित सकदा उस जितने वाली जगह तो उन्होंने टिकट दी जाएगी। दसना चाहवांगा जी शहीद फेरूमन अकाली दल के जो पहला तो शुरू तो मुद्दे रहे ने, तो हम जो साडा संयुक्त बचाओ पंजाब बचाओ संयुक्त मोर्चा जो बनया है यदा जो मैनीफेस्टो तैयार हो रहा जी, असी जो मुद्दे ने साडे सब तो पहला तो भी पंजाब दे विच हैल्थ सिस्टम असी फ्री करांगे जी, हैल्थ सिस्टम नू सही करांगे, चाहे कोई बेचारा दिहाड़ीदार आ चाहे करोड़पति एक खिड़की थानी की टप्पूगा तो इलाज चाहे किसी का 1 रुपए का चाहे 10 लाख का वह सारा इलाज वह फ्री होएगा। तो दूसरा एजुकेशन फ्री की जाएगी जी, तो एजुकेशन के नाल जो अपने पेंशन सिस्टम आ पेंशन सिस्टम में भी चंगा किया जाऊगा, असी लारे नहीं लावे असी करके दिखावे। हम तुम मैं कुछ सरकार दियाँ जो आपदे आप गुण गा रहा मैं वह भी दसना चाहवागा। हम सरकार ने पिछे जे अनाउंस किया भी जो ताकि जद्दी जायदाद आ तो जो तुम ट्रांसफर करवानी आ तो वो कोई भी खर्च नहीं लगेगा, पर हम आ पिछे गल है जी, आ पिछे बनूर के पटवारी आ उत्थे एक बंदा सी गया सी, उन्हें बेचारे ने उत्थे आपकी जद्दी जायदाद से ट्रांसफर करवानी सी, तो मेरे को आए तो उन्होंने मैनू दसा जी पटवारी उन्होंने तो हजे भी पैसे मंग रहा है, 15 दिन हो चुके आ बेचारे नूं आई खज्जल करी जा रहा है। ये सिस्टम नूं सही किया जाएगा जी, भी जो भी जद्दी जायदाद उन्होंने फ्री च जो ट्रांसफर सिस्टम है वह रखा जाएगा, तो कोई भी उस भ्रष्टाचार नहीं चलेगा, तो भ्रष्टाचार मुक्त सरकार देवे असी। तो दूसरा जो किसान आ सा एक एकड़ तो लैके 8 एकड़ तक के किसान असी खेती दे कॉन्ट्रैक्ट फार्मिंग करा तो ऑर्गैनिक अपना आयुर्वैदिक ये दो असी कॉन्ट्रैक्ट करके खेती उसकी करावे ऑर्गैनिक अपना आयुर्वैदिक जोड़ा अज किसान एक एकड़ों खिच खिचा के भी 60,000 रुपया मसा कमा, पर असी गरंटी उन्होंने 2.5 लाख की इनकम देवे, गरंटी वो एक एकड़ों 2.5 लाख रुपया कमावेगा, तो असी न मतलब कैमिकल फ्री खेती करनी है जी, कोई वो स्प्रे नहीं होएगी, कोई यूरिया नहीं होएगा, ऑरगैनिक खेती होएगी, ये साडा पंजाब दे विच किसानां दे लई मेन होएगा। तो किसानां नाल साडा मुद्दा है भी एक एकड़ तो लैके 8 एकड़ तक के किसान असी कॉन्ट्रैक्ट फार्मिंग करा जो कि कॉन्ट्रैक्ट के पर एकड़ 2.5 लाख रुपया हर एकड़ कमाई होएगी। मंडी है जी और अपना अमृतसर के आयुर्वेदिक की उत्थे अज के टाइम 35 डीलर ने टोटल, तो असी उत्थे घट्टो घट 200 से 250 डीलर करा मनजीत मंडी के पूरी मंडी पूरे पंजाब असी घट्टो घट 25 मंडियां आयुर्वेदिक दियां करांगे स्थापित, जिहदे नाल असी आयुर्वेदिक वल ले जाणा पंजाब नूं, जो कि पंजाब पहला सीगा पहला अंगू लिया के खड़ा करना गा पंजाब नूं, पंजाब दे विच हुण जो नशा चल रहा नशे नूं खत्म करना आयुर्वेदिक वल अपने पंजाब की जनता नूं वधाउणा गा, ते नाल जिहड़ा अपना पंजाब का नौजवान बाहर जा रहा गा उहनूं इत्थे ही रोजगार दिता जाएगा, ते जिहड़ा बंदा पढ़िया लिखा होएगा जे उह जाणा चाहेगा बाहर उन्हों भी इतों असी सरकार कनियो उधर कंपनियों जॉब दवावे, कोई ट्रक चला जा दिहाड़ीदार करने नहीं जाएगा, वो इतें ही असी रोजगार देवे, इतने असी बिजनेस चलावे, सरकारी रोजगार है जो सरकारी जिन्ना सरकार का है गा
ਉਹਨੂੰ ਫਿਲ ਕਰਕੇ ਜਿਹੜਾ ਪ੍ਰਾਈਵੇਟ ਸੈਕਟਰ ਵੀ ਹੋਏਗਾ ਪ੍ਰਾਈਵੇਟ ਸੈਕਟਰ ਵੀ ਸਿੰਮੀ ਸਰਕਾਰੀ ਕੀਤਾ ਜਾਵੇਗਾ ਚਾਹੇ ਇੱਥੇ ਜੋ ਵੀ ਨਵੀਂ ਫੈਕਟਰੀ ਆਏਗੀ ਜਾਂ ਕੋਈ ਵੀ ਨਵੀਂ ਏਜੰਸੀ ਆਉਂਦੀ ਆ ਉਹਦੇ ਵਿੱਚ ਪੰਜਾਬ ਦਾ ਨੌਜਵਾਨ ਨੂੰ 90% ਰੁਜ਼ਗਾਰ ਮਿਲੇਗਾ 10% ਉਹ ਜਿਹੜੀ ਆਏਗੀ ਆਪਣੀ ਫੈਕਟਰੀ ਉਹਨਾਂ ਨੂੰ ਕਹਿ ਜਾਏਗਾ ਵੀ ਤੁਸੀਂ ਆਪਣੇ ਨੌਜਵਾਨ ਬੁਲਾ ਸਕਦੇ ਹੋ ਪਰ 90% ਪੰਜਾਬ ਦੇ ਨੌਜਵਾਨ ਨੂੰ ਰੁਜ਼ਗਾਰ ਦੇਣਾ ਉਸ ਤੋਂ ਬਾਅਦ ਜਿਹੜਾ ਵੀ ਆਪਣਾ ਨੌਜਵਾਨ ਆ ਆਪਣਾ ਬਿਜ਼ਨਸ ਖੜਾ ਕਰਨਾ ਚਾਹੇਗਾ ਉਹਨੂੰ ਇੰਟਰਸਟ ਫ੍ਰੀ 15 ਲੱਖ ਦਾ ਲੋਨ ਦਿੱਤਾ ਜਾਏਗਾ ਜਿਹਨੇ ਉਹਨੇ 3 ਸਾਲਾਂ ਬਾਅਦ ਉਹਦੇ ਤੋਂ ਕੋਈ ਵਾਪਸ ਕਿਸ਼ਤ ਸ਼ੁਰੂ ਕੀਤੀ ਜਾਏਗੀ 3 ਸਾਲ ਤੱਕ ਉਹ ਤੋਂ ਕੋਈ ਕਿਸ਼ਤ ਨਹੀਂ ਲਈ ਜਾਏਗੀ ਤੇ ਇੰਟਰਸਟ ਫ੍ਰੀ ਲੋਨ ਹੋਏਗਾ ਉਹਦੇ ਵਿੱਚ ਅਸੀਂ ਪੰਜਾਬ ਦੇ ਹਰ ਘਰ ਦੇ ਵਿੱਚ ਰੁਜ਼ਗਾਰ ਦੇਵਾਂਗੇ ਤੇ ਹਰ ਘਰ ਦੇ ਵਿੱਚ ਅਸੀਂ ਆਪਣਾ ਜਿਹੜਾ ਅੱਜ ਭੁੱਖਾ ਸੌਂਦਾ ਵਿਚਾਰਾ ਸਾਡਾ ਦਿਹਾੜੀਦਾਰ ਉਹ ਕੋਈ ਵੀ ਬਿਨਾਂ ਖਾਧੇ ਨਹੀਂ ਸੌਂਏਗਾ ਹਰ ਘਰ ਦੇ ਵਿੱਚ ਰਾਸ਼ਨ ਵੀ ਹੋਏਗਾ ਰੁਜ਼ਗਾਰ ਵੀ ਹੋਏਗਾ ਤੇ ਸੁੱਖ ਦੀ ਨੀਂਦ ਸੌਂਗਾ ਪੰਜਾਬ ਸਾਡਾ ਇੰਨਾ ਵਾਅਦਾ ਜੀ ਅਸੀਂ ਪੰਜਾਬ ਨੂੰ ਹੁਣ ਉੱਜਣ ਨਹੀਂ ਦੇਣਾ ਬੜਾ ਕੁਛ ਦੇਖ ਲਿਆ ਪਹਿਲਾਂ ਬੜੀਆਂ ਪਾਰਟੀਆਂ ਨੇ ਆ ਕੇ ਵਾਅਦੇ ਕੀਤੇ ਸੀਗੇ ਉਹਨਾਂ ਦੇ ਵਾਅਦੇ ਦੇਖ ਦੇਖ ਕੇ ਸਾਡੀਆਂ ਤਾਂ ਅਸੀਂ ਪਹਿਲਾਂ ਵੀ ਸਾਡੀ ਜੋ ਪਾਰਟੀ ਆ ਬਲੀਦਾਨ ਚ ਉੱਠੀ ਹੋਈ ਆ ਦਰਸ਼ਨ ਸਿੰਘ ਫੇਰੂਮਾਨ ਜੀ ਨੇ ਪੰਜਾਬ ਦੇ ਲਈ ਬਲੀਦਾਨ ਦਿੱਤਾ ਸੀ ਅਸੀਂ ਅੱਜ ਵੀ ਉਸ ਤੇ ਖੜੇ ਆ ਅਸੀਂ ਪੰਜਾਬ ਲਈ ਬਲੀਦਾਨ ਦੇ ਸਕਦੇ ਹਾਂ ਮੇਰੇ ਫਾਦਰ ਸਾਹਿਬ ਨੇ ਵੀ 40 ਦਿਨ ਦਾ ਮਨਮੰਤ ਰੱਖਿਆ ਸੀ ਪਰ ਉਸ ਸਮੇਂ ਦੀਆਂ ਸਰਕਾਰਾਂ ਨੇ ਕਹਿ ਕੇ ਵੀ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ ਉਠਾਤਾ ਸੀ ਮੈਂ ਵੀ ਕਿਸਾਨ ਅੰਦੋਲਨ ਦੇ ਵਿੱਚ 47 ਦਿਨ ਮਨਮੰਤ ਤੇ ਬੈਠਾ ਪਰ ਜੋ ਮੰਗਾਂ ਸੀ ਉਹ ਮੰਗਾਂ ਉਵੇਂ ਦੀਆਂ ਰਹੀਆਂ ਸਪੋਰਟਾਂ ਲੈਂਦੇ ਰਹੇ ਪਰ ਬਾਅਦ ਚੋਂ ਕੋਈ ਧਿਆਨ ਨਹੀਂ ਦਿੱਤਾ ਉਹ ਮੰਗਾਂ ਕਨਸਰਨ ਜਿਹੜੀਆਂ ਵੀ ਪੰਜਾਬੀ ਬੋਲਦੇ ਲੱਗ ਕੇ ਪੰਜਾਬ ਨੂੰ ਮਿਲ ਪੰਜਾਬ ਦਾ ਪਾਣੀ ਪੰਜਾਬ ਨੂੰ ਮਿਲੇ ਚੰਡੀਗੜ੍ਹ ਪੰਜਾਬ ਨੂੰ ਮਿਲੇ ਤੇ ਪੰਜਾਬ ਦੇ ਨੌਜਵਾਨ ਨੂੰ ਰੋਜ਼ਗਾਰ ਮਿਲੇ ਇਹ ਸਰਕਾਰਾਂ ਦੇ ਪਹਿਲਾਂ ਸਰਕਾਰਾਂ ਨੇ ਕਿਸੇ ਨੇ ਇਹ ਵਾਅਦੇ ਨਹੀਂ ਪੂਰੇ ਕੀਤੇ ਬਸ ਆਪਦੀਆਂ ਸਿਆਸੀ ਰੋਟੀਆਂ ਸੇਕਦੀਆਂ ਰਹੀਆਂ ਹੁਣ ਤੱਕ ਅਸੀਂ ਉਹਨਾਂ ਦੇ ਮੂੰਹ ਤੇ ਨਹੀਂ ਦੇਖਦੇ ਪਰ ਹੁਣ ਸਾਨੂੰ ਮਜਬੂਰ ਹੋਣਾ ਪੈ ਰਿਹਾ ਵੀ ਅਸੀਂ ਆਪ ਇਸ ਚੀਜ਼ ਨੂੰ ਆ ਕੇ ਵਿੱਚ ਰਾਜਨੀਤੀ ਦੇ ਤੇ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਤੇ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਜੀ ਪੰਜਾਬੀਆਂ ਨਾਲ ਵੀ ਇਹ ਪਾਣੀ ਦਾ ਮੁੱਦਾ ਤੇ ਚੰਡੀਗੜ੍ਹ ਦਾ ਮੁੱਦਾ ਅਸੀਂ ਆਉਂਦੇ ਸਾਰ ਪਹਿਲਤਾ ਦੇ ਆਧਾਰ ਤੇ ਹੱਲ ਕਰਾਂਗੇ 10 ਮਿੰਟ ਦਾ ਕੰਮ ਆ ਜੀ ਜੇ ਸਰਕਾਰ ਚਾਹੇ ਤਾਂ ਪਰ ਇਹ ਖੁਦ ਨਹੀਂ ਚਾਹ ਰਹੀ ਤੇ ਪੰਜਾਬ ਦੇ ਹਰ ਘਰ ਦੇ ਵਿੱਚ ਰੋਜ਼ਗਾਰ ਹੋਏਗਾ ਕੋਈ ਰੋਜ਼ਗਾਰ ਤੋਂ ਵਾਂਝਾ ਨਹੀਂ ਹੋਏਗਾ ਮੈਡੀਕਲ ਫ੍ਰੀ ਹੋਏਗਾ ਤੇ ਐਜੂਕੇਸ਼ਨ ਫ੍ਰੀ ਹੋਏਗੀ ਸਾਡੇ ਇਹੀ ਸੁਪਨੇ ਆ ਜੀ ਜੋ ਸਾਡੇ ਮੁੱਦੇ ਆ ਨਾਲ ਹੀ ਲੈਣਾ ਚਾਹਾਂਗਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਮੈਂ ਅਰਵਿੰਦ ਕੇਜਰੀਵਾਲ ਨੇ ਪਲਾਨ ਕੀਤੇ ਹੋਏ ਇੱਥੇ ਲੋਕ ਪਾਏ ਹੋਏ ਨੇ ਧਰਨਿਆਂ ਤੇ ਜਦ ਤੱਕ ਚੋਣ ਜ਼ਾਬਤਾ ਨਹੀਂ ਲੱਗਿਆ ਸੀ ਤਦ ਤੱਕ ਤਾਂ ਸਾਰੇ ਸਰਕਾਰਾਂ ਦੇ ਖਿਲਾਫ ਬੋਲਦੇ ਸੀ ਅੱਜ ਉਹ ਕਿੱਥੇ ਚਲੇ ਗਏ ਅੱਜ ਉਹਨਾਂ ਦੀਆਂ ਕੀ ਮੰਗਾਂ ਪੂਰੀਆਂ ਹੋਈਆਂ ਇਹ ਕੇਜਰੀਵਾਲ ਜੋ ਹੈ ਨਾ ਜੀ ਇਹ ਉਹ ਜਿੰਨਾ ਉੱਪਰ ਆ ਉਸ ਤੋਂ ਜ਼ਿਆਦਾ ਥੱਲੇ ਆ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਜੋ ਸਾਡਾ ਜੋ ਮੋਰਚਾ ਬਣਿਆ ਅਸੀਂ ਤਾਂ ਤੁਹਾਡੇ ਸਾਹਮਣੇ ਰੱਖਤਾ ਜੀ ਆਪਦਾ ਸਾਰਾ ਕੁਛ ਅਸੀਂ ਤਾਂ ਕਰਨਾ ਤੇ ਪੰਜਾਬ ਲਈ ਕਰਨਾ ਗਾ ਭ੍ਰਿਸ਼ਟਾਚਾਰ ਮੁਕਤ ਕਰਨਾ ਗਾ ਭ੍ਰਿਸ਼ਟਾਚਾਰ ਦਾ ਬਿਲਕੁਲ ਨਹੀਂ ਸਹਿਣ ਕੀਤਾ ਜਾਵੇਗਾ ਤੇ ਹਰ ਘਰ ਦੇ ਵਿੱਚ ਰੋਜ਼ਗਾਰ ਹੋਵੇਗਾ ਤੇ ਨਸ਼ਾ ਮੁਕਤ ਹੋਏਗਾ ਤੇ ਪੰਜਾਬ ਦੀ ਜਨਤਾ ਖੁਸ਼ਹਾਲੀ ਨਾਲ ਰਹੇਗੀ ਤੇ ਸੁੱਖ ਦੀ ਨੀਂਦ ਸੌਏਗੀ ਪਰ ਕਈ ਸਾਡੇ ਵੀਰ ਭਰਾ ਹੁੰਦੇ ਆ ਵੀ ਜਿਹੜੇ ਕਹਿਣਗੇ ਵੀ ਅਸੀਂ ਉਹਨਾਂ ਨੂੰ ਇਹ ਕਵਾਂਗੇ ਜੇ ਤੁਸੀਂ ਸਾਨੂੰ ਨਹੀਂ ਨਾ ਪਾਉਣੀ ਤਾਂ ਹੋਰ ਕਿਸੇ ਨੂੰ ਮਰਜ਼ੀ ਪਾ ਦਿਓ ਪਰ ਕੇਜਰੀਵਾਲ ਨੂੰ ਨਾ ਪਾਓ ਤੁਹਾਡੇ ਸਾਹਮਣੇ ਹੱਥ ਜੋੜ ਕੇ ਕਹਿੰਦੇ ਆ ਬਾਅਦ ਚ ਪਛਤਾਓਗੇ ਇਹੋ ਜਿਹਾ ਵੀ ਜਦੋਂ ਬਾਅਦ ਚ ਟਾਈਮ ਨਹੀਂ ਹੋਊਗਾ ਫਿਰ ਕਹੋਗੇ ਜੀ ਆਪਣੇ ਤੋਂ ਆਹ ਗਲਤੀ ਕੀ ਹੋ ਗਈ ਉਹ ਗਲਤੀ ਫਿਰ ਵਾਪਸ ਨਹੀਂ ਮਿਲੂਗੀ ਇਸ ਲਈ ਪਹਿਲਾਂ ਹੀ ਕਹਿ ਰਹੇ ਆ ਵੀ ਉਹਨੂੰ ਵੋਟ ਨਾ ਪਾਇਓ ਹੋਰ ਜਿਹਨੂੰ ਮਰਜ਼ੀ ਪਾ ਲਓ ਚਾਹੇ ਸਾਨੂੰ ਪਾਉਣੀ ਹੈ ਪਾਇਓ ਜੇ ਨਹੀਂ ਪਾਉਣੀ ਤਾਂ ਕਿਸੇ ਨੂੰ ਪਾ ਦਿਓ ਐਕਸ ਵਾਈ ਜ਼ੈਡ ਪਰ ਆਮ ਆਦਮੀ ਨੂੰ ਨਾ ਪਾਇਓ ਜੀ ਇੰਨੀਆਂ ਗੱਲਾਂ ਨਾਲ ਤੁਹਾਡੇ ਤੋਂ ਮੈਂ ਇਜਾਜ਼ਤ ਚਾਹੂੰਗਾ ਜੀ ਵਿਸਤਾਰਵਾਦ ਨੂੰ ਨੱਥ ਪਾਵਾਂਗੇ ਤੇ ਪੰਜਾਬ ਦੇ ਵਿੱਚ ਸੁਖਾਵਾਂ ਮਾਹੌਲ ਪੰਜਾਬ ਦੇ ਵਿੱਚ ਬੜੀ ਇੱਕ ਬਹੁਤ ਪਿਛਲੇ ਕੁਝ ਸਾਲਾਂ ਤੋਂ ਇੱਕ ਗੱਲ ਚੱਲ ਰਹੀ ਹੈ ਜੀ ਇਜ਼ਮ ਚੱਲ ਪਿਆ ਹਿੰਦੂਇਜ਼ਮ ਸਿੱਖਇਜ਼ਮ ਮੁਸਲਮਇਜ਼ਮ ਅਸੀਂ ਇਹ ਸਾਰੇ ਪਾਸੇ ਤੋਂ ਬਾਹਰ ਕੱਢਾਂਗੇ ਅੱਜ ਤੁਹਾਡੇ ਸਾਹਮਣੇ ਫਰੰਟ ਦੇ ਉੱਤੇ ਮੰਚ ਦੇ ਉੱਤੇ ਅਸੀਂ ਹਿੰਦੂ ਵੀ ਬੈਠਾ ਸਿੱਖ ਵੀ ਬੈਠਾ ਤੇ ਕਿਸਾਨ ਵੀ ਬੈਠਾ ਮਜ਼ਦੂਰ ਵੀ ਬੈਠਾ ਅਸੀਂ ਸਾਰੀਆਂ ਪਾਰਟੀਆਂ ਨੂੰ ਸਾਂਝਾ ਨਾਲ ਲੈ ਕੇ ਚੱਲਾਂਗੇ ਪੰਜਾਬ ਦੇ ਵਿੱਚ ਇੱਕ ਹੋਰ ਮੈਂ ਬੰਦੇ ਦੀ ਗੱਲ ਕਰਨੀ ਹੈ ਜਿਹੜਾ ਕਦੇ ਬਿਨਾਂ ਪਿੰਡੇ ਦਾ ਉਹ ਬਿਨਾਂ ਲੋਟੇ ਦਾ ਪਿੰਡੇ ਦਾ ਲੋਟਾ ਉਹ ਕਦੇ ਕਿਸੇ ਪਾਸੇ ਘੁੰਮ ਜਾਂਦਾ ਕਦੇ ਉਹ ਮੁੰਨੀ ਬਦਨਾਮ ਕਰ ਦਿੰਦਾ ਤੇ ਕਦੇ ਫਿਰ ਮੁੰਨੀ ਨੂੰ ਮਾਤਾ ਜੀ ਕਹਿਣ ਲੱਗ ਜਾਂਦਾ ਤੇ ਕਦੇ ਉਹ ਮੋਦੀ ਲੱਗ ਜਾਂਦਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਸਾਡੇ ਲੱਖ ਉਹਦੇ ਨਾਲ ਵਿਰੋਧ ਹੋ ਸਕਦੇ ਸਾਡੇ ਰਾਜਨੀਤਿਕ ਵਿਰੋਧ ਹੋ ਸਕਦੇ ਨੇ ਪਰ ਹਰ ਇਨਸਾਨ ਦਾ ਪ੍ਰਧਾਨ ਮੰਤਰੀ ਦਾ ਉਹਦਾ ਸਤਿਕਾਰ ਉਹਨੂੰ ਦੇਣਾ ਚਾਹੀਦਾ ਠੀਕ ਆ ਜੋ ਉਹਨੇ ਕੀਤਾ ਉਹਦਾ ਉਹਨੂੰ ਉਹਦਾ
पोलिटिकली नजिठांगे। जे उन्हें पंजाब के किसान मारे ने, पंजाब के किसानों का नुकसान किया तो बीजेपी को बुरी तरह भाज देंगे, पंजाब दे बीजेपी का नक मोड़ के वापस भेजांगे। जिमें पछमी बंगाल ममता बैनर्जी ने इतों भेजा सी ना, वो तो हम उन्होंने पता तो लग ही गया। आ जो पिछले जे दिन फिरोजपुर के जी कानफ्रेंस फ्लॉप कानफ्रेंस हुई है जी, जिदे तो उन्हें मुख्यमंत्री ने कहा कि मैं जिंदा लौट चला हूँ। ये बिल्कुल उस तरह की कहानी है जे एक रेलवे स्टेशन रेलवे फाटक के उत्ते कोई बंदा मोटरसाइकिल वापस मोड़ के लै जाए तो फाटक वाले चौकीदार को कहे कि अपने पीयूष गोयल जी को अपने मंत्री जी को कह देना कि मैं जिंदा लौट के वापस जा रहा हूँ। ना रेल गड्डी आई, ना फाटक खुलिया, ना कोई उत्थे कैजुअलिटी हुई, ना कोई गल हुई, ना किसी ट्रेन का हूटर बजया। तो जिहड़ा पसेंजर सी उदे ही डर के कहिंदा वी मैं चल गया। असल च की है कि कीते हुए पाप ने जिहड़े जिहड़े उहदे कीते पाप ने उह उहदे दिमाग दे विच बोल रहे कि मैं पंजाब दे विच 750 किसान शहीद करवाए ने, अज मैं इत्थे इस धरती ते जा रहा। उहदा अंदर कंब गया, अंदर कंब गया, उत्थों वापस भज गया, क्योंकि जिहड़े रोड जिहड़ी उहदी रैली सी 70,000 दी थां ते 500 बंदा बैठा होवे तां प्रधानमंत्री ने भजना ही सी वापस। सो इहो जिहा कुछ नहीं है पंजाब दे विच बहुत।